पंजाबी देख रहे हो तुसी, मैं हां सुमन जेटली। पंजाब दे विच इस वेले कोविड-19 नूं लैके की ताज़ा हालात ने उसकी जानकारी तुहाडे नाल सांझी करांगे, पर उस तो पहले एक चंगी खबर तुहाडे तक पहुंचा दिंदे हां। ओ लोग जो प्राइवेट कर्मचारी ने, उन्हां लई एक राहत भरी खबर आई है। एक खबर की है, चानण पाउण दी कोशिश करदे हां कि जेकर तुसी प्राइवेट कर्मचारियों ते कोरोना दे चलदे तुहाडी नौकरी चली गई है, तां तुहानूं चिंता करन दी लोड़ नहीं है। प्रशासन 2 साल तक तुहाडी आर्थिक सहायता करेगा। विस्तार दे विच इहदी जानकारी देण दी कोशिश करदे हां कि जेकर कोरोना संकट दे चलदे तुहाडी नौकरी चली जांदी है, तां अजिहे दे विच तुहानूं चिंता करन दी लोड़ नहीं है, क्योंकि हालातां नूं देखदे होए सरकार ने पूरे 2 साल तक तुहाडी आर्थिक मदद करन दा ऐलान कीता है। इहदे विच तुसीं दूसरी नौकरी, इहनां 2 सालां दे दौरान तुसीं कोई होर नौकरी दी भाल कर सकदे हो। उस दूसरी नौकरी दी भाल दे दौरान पूरे 2 साल सरकार तुहाडी आर्थिक मदद करेगी। जानकारी दे दिंदे हां कि किस तरह तुसीं इस दा लाहा लै सकदे हो। ESIC यानी कि कर्मचारी राज बीमा निगम ने इस संबंध दे विच अधिकारिक जानकारी दिंदे होए कहा कि नौकरी छुट्टण ते किसी भी तरह की आर्थिक मदद तुहानूं मिलेगी। कर्मचारी जिहड़े ने ESIC ते जाके एक वैबसाइट है, इत्थे जाके तुसीं लिंक नूं डाउनलोड करके एक फॉर्म आएगा, जिस फॉर्म नूं तुसीं भरना, उस फॉर्म नूं डाउनलोड करना है। होर जानकारी देण दी कोशिश करदे हां इस संबंध दे विच, जेकर तुहाडी नौकरी छुट जांदी है तां तुहानूं आर्थिक मदद मिलेगी। ESIC ने इस संबंध दे विच एक ट्वीट कीता है। ट्वीट विच लिखिया है कि अटल बीमित व्यक्ति कल्याण योजना दे तहत तुहाडी नौकरी जाण ते सरकार तुहानूं आर्थिक सहायता देगी। किसी भी कारण नौकरी जे चली जांदी है तां उहदा मतलब इह नहीं है कि तुहाडा आर्थिक नुकसान होएगा। हुण तुसीं इस योजना का लाभ किस तरह लै सकते हो? जेकर तुसीं इस योजना का लाभ लेना चाहते हो तां तुसीं ESIC दी अटल बीमित व्यक्ति कल्याण योजना दे विच रजिस्ट्रेशन करवा सकते हो। इहदे लई तुहानूं ESIC दी अधिकारिक वैबसाइट ते जाके अटल बीमित व्यक्ति कल्याण योजना का फॉर्म डाउनलोड करना पएगा। फॉर्म डाउनलोड करन तो बाद तुसीं ESIC दे किसी भी नज़दीकी ब्रांच विच जाके इस फॉर्म नूं सबमिट करवा सकते हो। 20 रुपए जिहड़ी इसकी फीस लगेगी, जिहड़ी फॉर्म तुसीं जिते सबमिट करवाना है, नाल एक 20 रुपए की फीस तुहाडी लगेगी। उस तो बाद तुसीं फॉर्म सबमिट करवाउण तो बाद तुहाडा फॉर्म जदों सबमिट हो जाएगा तां प्रशासन एक क्लेम कर रहा है, सरकार एक क्लेम कर रही है कि पूरे 2 साल तक तुहाडी आर्थिक मदद कीती जाएगी। एक बार फिर तो दस दिंदे हां ESIC ते जाके अटल बीमित व्यक्ति कल्याण योजना दे विच तुसीं रजिस्ट्रेशन करवा सकते हो। इत्थे वैबसाइट ते जाके, ESIC दी वैबसाइट ते जाके तुसीं फॉर्म नूं डाउनलोड करना है, फॉर्म नूं भरना है, ते अपनी नज़दीक जिहड़ी तुहाडी कोई भी ब्रांच है, ESIC दी ब्रांच है, उत्थे जाके तुसीं इह फॉर्म सबमिट करवाउणा है, ते तुसीं 20 रुपए जिहड़ी इहदी फीस है ਉਹ ਵੀ ਭਰ ਦੇਣੀ ਹੈ। ESIC ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ, ਵੈਬਸਾਈਟ ਹੈ, ਅਧਿਕਾਰਿਕ ਵੈਬਸਾਈਟ ਹੈ। ਇੱਥੇ ਜਾ ਕੇ ਤੁਸੀਂ ਫੋਰਮ ਭਰਨਾ ਹੈ, ਫੋਰਮ ਨੂੰ ਡਾਊਨਲੋਡ ਕਰਨਾ ਹੈ, ਫੋਰਮ ਭਰ ਕੇ ਤੁਸੀਂ ਫੋਰਮ ਜਮ੍ਹਾਂ ਕਰਵਾਉਣਾ ਹੈ, ਅਤੇ ਇਸ ਦੇ ਚਲਦੇ ਜਿਹੜੇ ਪ੍ਰਾਈਵੇਟ ਕਰਮਚਾਰੀ ਨੇ ਉਹਨਾਂ ਨੂੰ ਰਾਹਤ ਮਿਲੇਗੀ। ਜਿਹੜੇ ਪ੍ਰਾਈਵੇਟ ਕਰਮਚਾਰੀਆਂ ਦੀ ਨੌਕਰੀ ਕੋਵਿਡ-19 ਕਰਕੇ, ਯਾਨੀ ਕਰੋਨਾ ਵਾਇਰਸ ਕਰਕੇ, ਇਸ ਮਹਾਂਮਾਰੀ ਦੇ ਕਰਕੇ ਤੁਹਾਡੀ ਨੌਕਰੀ ਚਲੀ ਗਈ ਹੈ, ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ 2 ਸਾਲ ਤੱਕ ਤੁਹਾਡੀ ਆਰਥਿਕ ਸਹਾਇਤਾ ਕੀਤੀ ਜਾਏਗੀ। ਇਹਨਾਂ 2 ਸਾਲਾਂ ਦੇ ਦੌਰਾਨ ਤੁਸੀਂ ਦੂਸਰੀ ਨੌਕਰੀ ਦੀ ਭਾਲ ਵੀ ਕਰ ਸਕਦੇ ਹੋ, ਅਤੇ ਇਸ ਦੇ ਨਾਲ ਨਾਲ ਹੀ ਪ੍ਰਸ਼ਾਸਨ ਤੁਹਾਡੀ ਆਰਥਿਕ ਸਹਾਇਤਾ ਕਰਨ ਦੀ ਕੋਸ਼ਿਸ਼ ਕਰੇਗਾ। ਇੱਕ ਵੱਡਾ ਫੈਸਲਾ ਪ੍ਰਾਈਵੇਟ ਕਰਮਚਾਰੀਆਂ ਦੇ ਲਈ, ਇੱਕ ਵੱਡੀ ਰਾਹਤ ਦੀ ਖਬਰ ਅਸੀਂ ਸਾਂਝੀ ਕੀਤੀ। ਉਮੀਦ ਕਰਦੇ ਹਾਂ ਕਿ ਜੋ ਲੋਕ ਇਸ ਦਾ ਲਾਹਾ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਜ਼ਰੂਰ ਆਰਥਿਕ ਮਦਦ ਉਹਨਾਂ ਦੀ ਜ਼ਰੂਰ ਹੋਵੇਗੀ। ESIC ਦੀ ਅਧਿਕਾਰਿਕ ਵੈਬਸਾਈਟ 'ਤੇ ਜਾ ਕੇ ਤੁਸੀਂ ਇਹ ਫੋਰਮ ਡਾਊਨਲੋਡ ਕਰਕੇ ਫੋਰਮ ਭਰ ਸਕਦੇ ਹੋ। ਅਤੇ ਇਸ ਦੇ ਨਾਲ ਹੀ ਹੁਣ ਵਾਪਸ ਆਉਂਦੇ ਹਾਂ ਕੋਵਿਡ-19 ਨਾਲ ਜੁੜੇ ਅਪਡੇਟਸ 'ਤੇ। ਪੰਜਾਬ ਦੇ ਵਿੱਚ ਇਸ ਵੇਲੇ ਕੋਵਿਡ-19 ਨੂੰ ਲੈ ਕੇ ਕੀ ਹਾਲਾਤ ਚੱਲ ਰਹੇ ਨੇ, ਉਹਨਾਂ ਅੰਕੜਿਆਂ 'ਤੇ ਇੱਕ ਵਾਰ ਨਜ਼ਰ ਮਾਰਾਂਗੇ। ਅੱਜ ਪੰਜਾਬ ਤੋਂ 61 ਨਵੇਂ ਮਾਮਲੇ ਸਾਹਮਣੇ ਆਏ ਨੇ। ਇਹ ਥੋੜ੍ਹੀ ਰਾਹਤ ਦੀ ਖਬਰ ਇਸ ਕਰਕੇ ਹੈ ਕਿਉਂਕਿ ਬੀਤੇ ਕੁਝ ਦਿਨਾਂ ਤੋਂ ਕਾਫੀ ਵੱਡੀ ਗਿਣਤੀ ਸਾਹਮਣੇ ਆ ਰਹੀ ਸੀ। ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਤੋਂ ਇੱਕ ਵੱਡੀ ਗਿਣਤੀ ਸਾਂਝੀ ਕਰ ਰਹੇ ਸੀ ਅਸੀਂ। ਕਦੀ 331 ਮਾਮਲੇ ਸਾਹਮਣੇ ਆ ਰਹੇ ਸੀ, ਕਦੀ 300 ਮਾਮਲੇ, ਕਦੀ 250 ਦੇ ਕਰੀਬ ਮਾਮਲੇ, ਪਰ ਬੀਤੇ 2-3 ਦਿਨਾਂ ਤੋਂ ਇਹ ਅੰਕੜਾ ਥੋੜ੍ਹਾ ਘੱਟ ਹੁੰਦਾ ਦਿਖਾਈ ਦੇ ਰਿਹਾ, ਅਤੇ ਅੱਜ ਇਹ ਅੰਕੜਾ 61 ਦੱਸ ਰਿਹਾ। 61 ਵੀ ਬਹੁਤ ਜ਼ਿਆਦਾ, ਅਸੀਂ ਇਹ ਸਮਝ ਸਕਦੇ ਹਾਂ, ਪਰ ਜੇਕਰ ਇਸੇ ਤਰ੍ਹਾਂ ਇਹ ਗਿਣਤੀ ਘੱਟਦੀ ਜਾਏਗੀ ਤਾਂ ਲੋਕਾਂ ਦੇ ਲਈ ਇਹ ਰਾਹਤ ਦੀ ਖਬਰ ਹੋਏਗੀ। ਪਰ ਅੱਜ ਵੀ ਪੰਜਾਬ ਦੇ ਵੱਖ ਵੱਖ ਹਿੱਸਿਆਂ ਤੋਂ 61 ਨਵੇਂ ਮਾਮਲੇ ਕੋਰੋਨਾ ਵਾਇਰਸ ਦੇ ਨਾਲ ਜੁੜੇ ਸਾਹਮਣੇ ਆਏ ਨੇ, ਅਤੇ ਮਾਮਲੇ ਕਿੱਥੋਂ ਦੇ ਨੇ ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਮੋਗਾ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਅੰਮ੍ਰਿਤਸਰ ਤੋਂ 8 ਨਵੇਂ ਮਾਮਲੇ ਸਾਹਮਣੇ ਆਏ ਨੇ, ਫਤਿਹਗੜ੍ਹ ਸਾਹਿਬ ਤੋਂ 8 ਨਵੇਂ ਮਾਮਲੇ ਸਾਹਮਣੇ ਆਏ ਨੇ, ਕਪੂਰਥਲਾ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਰੋਪੜ ਤੋਂ ਇੱਕ ਵੱਡੀ ਗਿਣਤੀ ਸਾਹਮਣੇ ਆਈ ਹੈ, ਰੋਪੜ ਤੋਂ 35 ਨਵੇਂ ਮਾਮਲੇ ਸਾਹਮਣੇ ਆਏ ਨੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ 7 ਨਵੇਂ ਮਾਮਲੇ ਸਾਹਮਣੇ ਆਏ ਨੇ ਅਤੇ ਪਟਿਆਲਾ ਤੋਂ 1 ਨਵਾਂ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਇਹ ਅੰਕੜਾ 61 ਤੇ ਪਹੁੰਚ ਜਾਂਦਾ ਹੈ। ਪੰਜਾਬ ਦੇ ਵਿੱਚ ਅੱਜ 61 ਨਵੇਂ ਮਾਮਲੇ ਸਾਹਮਣੇ ਆਉਣ ਤੋਂ ਬਾਅਦ, ਪਰ ਜਿਹੜਾ ਕੁੱਲ ਅੰਕੜਾ ਹੈ, ਜਿਹੜਾ ਪੰਜਾਬ ਦੇ ਵਿੱਚ ਕੁੱਲ ਮਰੀਜ਼ਾਂ ਦੀ ਗਿਣਤੀ ਹੈ, ਇਹ ਅੰਕੜਾ ਜ਼ਰੂਰ ਵੱਡਾ ਹੈ, ਇਹ ਅੰਕੜਾ ਜ਼ਰੂਰ ਜਿਹੜਾ ਹੈ ਚਿੰਤਾ ਦੇ ਵਿੱਚ ਪਾਉਣ ਵਾਲਾ ਹੈ। 1823 ਤੇ ਇਹ ਅੰਕੜਾ ਪਹੁੰਚ ਚੁੱਕਾ ਹੈ। ਪੰਜਾਬ ਦੇ ਵਿੱਚ ਇਸ ਵੇਲੇ 1823 ਲੋਕ ਇਸ ਮਹਾਂਮਾਰੀ ਦਾ ਸ਼ਿਕਾਰ ਹੋਏ ਨੇ, ਇਹਨਾਂ ਵਿੱਚੋਂ 1626 ਐਕਟਿਵ ਕੇਸਿਸ ਨੇ, 166 ਲੋਕਾਂ ਨੇ ਰਿਕਵਰੀ ਕੀਤੀ ਹੈ। ਪੰਜਾਬ ਦੇ ਵਿੱਚ ਹੁਣ ਤੱਕ 31 ਮੌਤਾਂ ਹੋ ਚੁੱਕੀਆਂ ਨੇ। ਸੂਬੇ ਦੇ ਵਿੱਚ ਹਾਲਾਤ ਬੇਹੱਦ ਨਾਜ਼ੁਕ ਬਣੇ ਹੋਏ ਨੇ ਕੋਰੋਨਾ ਵਾਇਰਸ ਨੂੰ ਲੈ ਕੇ, ਜਿੱਥੇ ਅਸੀਂ ਸਾਵਧਾਨੀ ਨੂੰ ਇੱਕੋ ਇੱਕ ਦਵਾਈ, ਇੱਕੋ ਇੱਕ ਵੈਕਸੀਨ ਮੰਨ ਰਹੇ ਹਾਂ, ਉੱਥੇ ਦੂਜੇ ਪਾਸੇ ਬਹੁਤ ਸਾਰੇ ਦੇਸ਼, ਬਹੁਤ ਸਾਰੀਆਂ ਥਾਵਾਂ 'ਤੇ ਇਸਦੀ ਵੈਕਸੀਨ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। WHO ਲਗਾਤਾਰ ਕੋਸ਼ਿਸ਼ਾਂ ਕਰ ਰਿਹਾ, ਪਰ WHO ਵੱਲੋਂ ਅਜਿਹਾ ਕੋਈ ਵੀ ਅਪਡੇਟ ਸਾਂਝਾ ਨਹੀਂ ਕੀਤਾ ਗਿਆ ਜਿਸ ਵਿੱਚ ਇਹ ਸਾਹਮਣੇ ਆਵੇ ਕਿ ਇਸਦੀ ਵੈਕਸੀਨ ਤਿਆਰ ਹੋ ਗਈ ਹੈ ਜਾਂ ਹੋਣ ਜਾ ਰਹੀ ਹੈ, ਜਾਂ ਇਸਦੀ ਵੈਕਸੀਨ ਤਿਆਰ ਹੋਣ ਨੂੰ ਕਿੰਨਾ ਸਮਾਂ ਲੱਗੇਗਾ। ਪਰ ਲੋਕ ਇਸ ਖਬਰ ਦੀ ਜ਼ਰੂਰ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ, ਪਰ ਫਿਲਹਾਲ ਦੀ ਘੜੀ ਅਜੇ ਤੱਕ ਕੋਰੋਨਾ ਵਾਇਰਸ ਨੂੰ ਲੈ ਕੇ ਪੋਜ਼ਿਟਿਵ ਮਰੀਜ਼ਾਂ ਦੀ ਵੱਡੀ ਗਿਣਤੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਨਾਜ਼ੁਕ ਹਾਲਾਤਾਂ ਨੂੰ ਦੇਖਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਸੂਬਿਆਂ ਦੇ ਵਿੱਚ ਰਾਹਤ ਦੇ ਰਹੇ ਨੇ, ਰਿਲੈਕਸੇਸ਼ਨ ਦੇ ਰਹੇ ਨੇ। ਸਵੇਰੇ 8 ਘੰਟੇ ਜਿਹੜੀ 7 ਤੋਂ 3 ਆਮ ਦੁਕਾਨਾਂ ਖੁੱਲ੍ਹ ਰਹੀਆਂ ਨੇ, ਹੁਣ ਰੈਸਟੋਰੈਂਟਸ ਨੂੰ, ਸਵੀਟ ਸ਼ਾਪਸ ਨੂੰ, ਆਈਸਕ੍ਰੀਮ ਪਾਰਲਰਸ ਨੂੰ ਪਰਮਿਸ਼ਨ ਮਿਲ ਗਈ ਹੈ ਸਵੇਰੇ 7 ਤੋਂ ਸ਼ਾਮ 7 ਹੋਮ ਡਿਲੀਵਰੀ ਦੀ। ਇੱਕ ਪਾਸੇ ਹਰ ਵਿਅਕਤੀ ਚਿੰਤਾ ਦੇ ਵਿੱਚ ਹੈ, ਹਰ ਵਿਅਕਤੀ ਇਹ ਸੋਚ ਰਿਹਾ ਕਿ ਕਿਤੇ ਹਾਲਾਤ ਹੱਥੋਂ ਨਾ ਨਿਕਲ ਜਾਣ, ਕਿਤੇ ਹਾਲਾਤ ਬਦ ਤੋਂ ਬਦਤਰ ਨਾ ਹੋ ਜਾਣ। ਪਰ ਇਹ ਤਸਵੀਰਾਂ ਜਿਹੜੀਆਂ ਵੱਖ ਵੱਖ ਜ਼ਿਲ੍ਹਿਆਂ ਤੋਂ ਸਾਹਮਣੇ ਆਉਂਦੀਆਂ ਨੇ, ਜਿੱਥੇ ਰਿਲੈਕਸੇਸ਼ਨ ਆਰਸ ਦੇ ਦੌਰਾਨ ਲੋਕ ਸੋਸ਼ਲ ਡਿਸਟੈਂਸਿੰਗ ਦੀ ਪਾਲਣਾ ਨਹੀਂ ਕਰ ਰਹੇ, ਇਹ ਤਸਵੀਰਾਂ ਜ਼ਰੂਰ ਡਰਾ ਰਹੀਆਂ ਨੇ। ਦੂਜੇ ਪਾਸੇ ਜਿਹੜਾ ਸ਼ਰਾਬ ਨੂੰ ਲੈ ਕੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਸੀ ਕਿ ਸਵੇਰੇ 9 ਤੋਂ 1 ਠੇਕੇ ਖੁੱਲ੍ਹਣਗੇ ਅਤੇ 1 ਤੋਂ 6 ਸ਼ਰਾਬ ਦੀ ਹੋਮ ਡਿਲੀਵਰੀ ਹੋਏਗੀ। ਇਸ ਫੈਸਲੇ 'ਤੇ ਪ੍ਰਸ਼ਾਸਨ ਜਿਹੜਾ ਹੈ ਮੁੜ ਵਿਚਾਰ ਜ਼ਰੂਰ ਕਰੇਗਾ, ਕਿਉਂਕਿ ਪ੍ਰਸ਼ਾਸਨ ਕਾਂਗਰਸ ਦੇ ਹੀ ਕੁਝ ਮੈਂਬਰਸ ਅਜਿਹੇ ਨੇ, ਜਿਸ ਤਰ੍ਹਾਂ ਅੰਮ੍ਰਿਤਾ ਵੜਿੰਗ ਅਤੇ ਮਮਤਾ ਆਸ਼ੂ ਜੋ ਕੌਂਸਲਰ ਨੇ, ਉਹਨਾਂ ਵੱਲੋਂ ਟਵੀਟ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਸ਼ਰਾਬ ਦੀ ਹੋਮ ਡਿਲੀਵਰੀ ਨੂੰ ਲੈ ਕੇ ਮੁੜ ਤੋਂ ਵਿਚਾਰ ਕੀਤਾ ਜਾਏ, ਕਿਉਂਕਿ ਚੋਣਾਂ ਵੇਲੇ ਮੁੱਖ ਮਕਸਦ ਨਸ਼ਾ ਰੋਕਣਾ ਸੀ ਤਾਂ ਸ਼ਰਾਬ ਦੀ ਹੋਮ ਡਿਲੀਵਰੀ ਆਉਣ ਵਾਲਾ ਸਮਾਂ ਜਿਹੜਾ ਇਸਦੇ ਸਿੱਟੇ ਮਾਰੇ ਨਤੀਜੇ ਜਿਹੜੇ ਨੇ ਸਾਹਮਣੇ ਆ ਸਕਦੇ ਨੇ, ਤਾਂ ਇਸ 'ਤੇ ਮੁੜ ਤੋਂ ਵਿਚਾਰ ਕੀਤਾ ਜਾਏ। ਪਰ ਫਿਲਹਾਲ ਦੀ ਘੜੀ ਇਸ 'ਤੇ ਕੀ ਅਪਡੇਟ ਹੈ ਉਹ ਹਾਲੇ ਸਾਂਝਾ ਨਹੀਂ ਕੀਤਾ ਗਿਆ। ਫਿਲਹਾਲ ਦੀ ਘੜੀ ਇਸ ਮਾਮਲੇ 'ਤੇ, ਜਿਹੜਾ ਇਸ ਫੈਸਲੇ 'ਤੇ ਮੁੜ ਤੋਂ ਵਿਚਾਰ ਹੋ ਸਕਦੀ ਹੈ, ਪਰ ਉਹ ਅਪਡੇਟਸ ਹਾਲੇ ਸਾਹਮਣੇ ਨਹੀਂ ਆਏ। ਪਰ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਸ਼ਰਾਬ ਦਾ ਸਾਡੇ ਇਮਿਊਨ ਦੇ ਨਾਲ ਸਿੱਧਾ ਸੰਬੰਧ ਹੈ, ਸ਼ਰਾਬ ਸਾਡਾ ਇਮਿਊਨ ਵੀਕ ਕਰਦਾ ਹੈ, ਬਾਵਜੂਦ ਇਸਦੇ ਸ਼ਰਾਬ ਖੁੱਲ੍ਹੇਆਮ ਮਿਲ ਰਹੀ ਹੈ, ਸ਼ਰਾਬ ਦੀ ਹੋਮ ਡਿਲੀਵਰੀਜ਼ ਦੀ ਗੱਲ ਸਾਹਮਣੇ ਆ ਰਹੀ ਹੈ, ਉੱਥੇ ਹੀ ਵਾਰ ਵਾਰ ਸਾਨੂੰ ਸਾਡਾ ਇਮਿਊਨ ਸਟਰੋਂਗ ਕਰਨ ਦੇ ਲਈ ਬੇਨਤੀ ਕੀਤੀ ਜਾ ਰਹੀ ਹੈ, ਜੋ ਮਾਹਰ ਨੇ ਇਹੀ ਬੇਨਤੀ ਕਰ ਰਹੇ ਨੇ। ਪਰ ਆਰਥਿਕਤਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਸੀ, ਆਰਥਿਕਤਾ ਨੂੰ ਦੇਖਦੇ ਹੋਏ ਠੇਕੇ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ, ਆਰਥਿਕਤਾ ਨੂੰ ਦੇਖਦੇ ਹੋਏ ਦੁਕਾਨਾਂ ਅਤੇ ਹੋਰ ਜਿਹੜੇ ਰੈਸਟੋਰੈਂਟਸ ਨੇ, ਈਟਰੀਜ਼ ਨੇ, ਉਹਨਾਂ ਨੂੰ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ। ਪਰ ਪੰਜਾਬ ਦੇ ਵਿੱਚ ਹਾਲੇ ਵੀ ਮਾਮਲੇ 0 ਤੇ ਨਹੀਂ ਪਹੁੰਚੇ, ਪੰਜਾਬ ਤੋਂ 61 ਨਵੇਂ ਮਾਮਲੇ ਸਾਹਮਣੇ ਆਉਣਾ ਵੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਜਿਸ ਤਰ੍ਹਾਂ 35 ਇੱਕ ਵੱਡੀ ਗਿਣਤੀ ਹੈ, 35 ਨਵੇਂ ਮਾਮਲੇ ਰੋਪੜ ਤੋਂ ਸਾਹਮਣੇ ਆਏ ਨੇ, ਤਾਂ ਇਹ ਜਿਹੜੀ ਢਿੱਲ ਦਿੱਤੀ ਜਾ ਰਹੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਨਤੀਜੇ ਲੈ ਕੇ ਆਏਗੀ, ਇਸ 'ਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ। ਤਾਂ ਪੰਜਾਬ ਸਰਕਾਰ ਦੇ ਤਮਾਮ ਇਹ ਜਿਹੜੇ ਡਿਸੀਜਨਸ ਨੇ, ਇਹ ਸਵਾਲੀਆ ਨਿਸ਼ਾਨ ਇਹਨਾਂ 'ਤੇ ਲੱਗ ਰਿਹਾ। ਪਰ ਇਸ ਵੇਲੇ ਪੰਜਾਬ ਦੇ ਵਿੱਚ ਮਾਮਲੇ 1823 'ਤੇ ਪਹੁੰਚ ਜਾਣਾ ਵੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ, ਪੰਜਾਬ ਤੋਂ 61 ਨਵੇਂ ਮਾਮਲੇ ਸਾਹਮਣੇ ਆਏ ਨੇ, 35 ਨਵੇਂ ਮਾਮਲੇ ਰੋਪੜ ਤੋਂ, 1 ਕਪੂਰਥਲਾ ਤੋਂ, 8 ਫਤਿਹਗੜ੍ਹ ਸਾਹਿਬ ਤੋਂ, ਅੰਮ੍ਰਿਤਸਰ ਤੋਂ 8 ਨਵੇਂ ਮਾਮਲੇ, ਮੋਗਾ ਤੋਂ 1, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ 7 ਅਤੇ ਪਟਿਆਲਾ ਤੋਂ 1 ਨਵਾਂ ਮਾਮਲਾ ਸਾਹਮਣੇ ਆਇਆ। ਅਤੇ ਪੰਜਾਬ ਦੇ ਵਿੱਚ ਇਸ ਵੇਲੇ ਪੋਜ਼ਿਟਿਵ ਮਰੀਜ਼ਾਂ ਦੀ ਗਿਣਤੀ 1823 ਦੱਸੀ ਜਾ ਰਹੀ ਹੈ। ਪੰਜਾਬ ਦੇ ਵਿੱਚ 31 ਮੌਤਾਂ ਹੁਣ ਤੱਕ ਹੋ ਗਈਆਂ ਨੇ, 166 ਮਰੀਜ਼ਾਂ ਨੇ ਸਿਹਤਯਾਬ ਹੋ ਕੇ ਘਰ ਵਾਪਸੀ ਕੀਤੀ ਹੈ। ਉੱਥੇ ਪ੍ਰਾਈਵੇਟ ਕਰਮਚਾਰੀਆਂ ਵਾਸਤੇ ਇੱਕ ਵੱਡਾ ਐਲਾਨ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਸਰਕਾਰ ਦਾ ਕਹਿਣਾ ਹੈ ਕਿ ਜਿਨ੍ਹਾਂ ਦੀ ਕੋਰੋਨਾ ਵਾਇਰਸ ਦੇ ਚੱਲਦੇ ਨੌਕਰੀ ਛੁੱਟ ਜਾਂਦੀ ਹੈ, ਜਿਨ੍ਹਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਸਰਕਾਰ ਪੂਰੇ 2 ਸਾਲ ਉਹਨਾਂ ਲੋਕਾਂ ਦੀ ਆਰਥਿਕ ਮਦਦ ਕਰੇਗੀ, ਇਹ ਐਲਾਨ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਉਸ ESIC ਦੀ ਵੈਬਸਾਈਟ 'ਤੇ ਜਾ ਕੇ ਫੋਰਮ ਡਾਊਨਲੋਡ ਕਰ ਸਕਦੇ ਹੋ। ਫੋਰਮ ਡਾਊਨਲੋਡ ਕਰਨ ਤੋਂ ਬਾਅਦ, ਫੋਰਮ ਫਿਲ ਕਰਨ ਤੋਂ ਬਾਅਦ ਆਪਣੀ ਨਜ਼ਦੀਕੀ ਬ੍ਰਾਂਚ ਵਿੱਚ ਜਾ ਕੇ ਜਿਹੜਾ ਉਸ ਫੋਰਮ ਨੂੰ ਜਮ੍ਹਾਂ ਕਰਵਾ ਸਕਦੇ ਹੋ। ਅਤੇ ਤੁਸੀਂ ਉਸ 2 ਸਾਲ ਦਾ ਸਮਾਂ ਹੈ ਜਿਹੜਾ, ਉਹਨਾਂ 2 ਸਾਲਾਂ ਦੇ ਦੌਰਾਨ ਤੁਸੀਂ ਆਪਣੀ ਹੋਰ ਨੌਕਰੀ ਦੀ ਭਾਲ ਵੀ ਕਰ ਸਕਦੇ ਹੋ।
ਤੇ ਹੁਣ ਤੱਕ ਦੇ ਪੰਜਾਬ ਦੇ ਅਪਡੇਟਸ ਹਨ। ਵਧੇਰੇ ਅਪਡੇਟਸ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।